उज़बिल्लाहि मिनश्शैतानिर्रजीम बिस्मिल्लाहिर्रहमानिर्रहीम अस्सलाम वालेकुम। कैसे हैं व्यूवर्स, उम्मीद करना कि तुसीं सारे खैरियत ना होगे। तो अज दी असीं तुहाडे कोल एक वीडियो लैके आए हैं ते जिहड़ी वीडियो माशाअल्लाह इड्डी इन्फॉर्मेशन रखदी है, तो तुसीं एंड तक इस वीडियो लाजमी देखियो। तो उम्मीद करने कि अज दी वीडियो तुहाडे वास्ते जिहड़ी बहुत ही ज़्यादा मालूमात लैके आई होएगी। ठीक है ना, अज दी वीडियो जिहड़ी है वो बड़ी ही इन्फॉर्मेटिव वीडियो है, इन्हू लाजमी एंड तक देखियो। क्योंकि अगर तुसीं यह कारोबार स्टार्ट करना चाहते हो तो इन्हू एंड तक वीडियो नू लाजमी देखो। अगर नहीं कारोबार स्टार्ट करना चाहते तो वीडियो ना देखियो कोई भी। तो जेडे हजरात कारोबार स्टार्ट कर चुके हैं या करना चाहते हैं वो अज की वीडियो देख के कारोबार स्टार्ट करो। तो उम्मीद करने इंशाल्लाह तुहानू फ़ायदा हासिल होएगा। अगर अज की वीडियो देखे बगैर तुसीं कारोबार स्टार्ट करोगे तो उम्मीद करना तुहानू नुकसान होएगा, क्योंकि इन्ने जानवर अहाँ अपने इलाके दे विच किसी को नहीं देखे कोई भी। तो यह जानवर फार्म वास्ते असी बहुत ही दूर आए हैं। तो माशाअल्लाह बहुत ही प्यारे जानवर ने इन्हां कोल, ते बहुत ही खूबसूरत जगह बनाई है इन्हां। ते अज दे दौर दे विच मतलब जदों पट्ठे कोई नहीं होंदे, कोई भी अज भी है अपने जानवरां नू स्टाला इस्तेमाल करवा रहे हैं। तो अज की वीडियो जिहड़ी है तुहानू दसेगी कि दुध कंज सेल करना में, इन्हों चारा कड़ा इस्तेमाल करना में। तो जानवर देख सकते सामने कि तरतीब ने किड्डे प्यारे जानवर लग रहे हैं बजे, तो बहुत ही प्यारे जानवर ने। ठीक है, बहुत ही तगड़े देखो, तुम देख सकते हो किड्डे तगड़े जानवर ने इन्हों को। तो जगह की सफाई भी देख सकते हो तुम, जगह भी इन्हों की सुक्की है। ठीक है, तुहानू ओवरऑल व्यू भी दिखा देना। सामने देखो इन्हें सोलर सिस्टम लगाया हुआ है स्पैशल जानवरों वास्ते। ठीक है, लाइट वास्ते। ठीक है, वो मोटर लगाई दी है। इन्हें रहने वास्ते जगह बनाई दी है ढारा वगैरह, जिहदे सर्दी में बचने वास्ते इन्होंने बंद कर देना। तुहानू अंदर की जगह भी दिखाने हैं। तो पहले तुहानू सारा व्यू दिखा लेना, फिर इंटरव्यू स्टार्ट करने हैं। देख लो ढारा वगैरह बनाया। ठीक है, ये सफाई होने वाली है। इन्हें देखो एक और ढारा बनाया है। तो ओवरऑल व्यू तुम देखो, सामने सोलर पैनल लगे ने, नाल मोटर लगाई दी है। तो तुहानू जानवर भी दिखाने इन्होंने माशाअल्लाह किड्डे प्यारे जानवर ने, वो उन्होंने बच्चे ने। ठीक है, अज की वीडियो स्टार्ट करने हैं। ठीक है, तुहाडे तक इन्फॉर्मेशन पहुँचाने हैं। तो इंशाल्लाह उम्मीद करने अज की वीडियो तुहानू पसंद आएगी। अगर अज की वीडियो पसंद आए तो इन्हू लाइक करियो, कमेंट्स करना ना भूलियो, तो सबसक्राइब लाजमी कर लियो, ताकि नई नई आने वाली वीडियो तुहाडे तक पहुँचदी रहें, तो तुसीं इन्फॉर्मेशन हासिल करके अपना कारोबार स्टार्ट कर सको। तो बहुत ही तजर्बाकार शख्सियत साडा मौजूद ने। चलो आओ अज का इंटरव्यू स्टार्ट करने, तुहाडे तक मालूमात शेयर करने हैं। चाचा उच्ची बोलना है। हाँ जी, अस्सलाम वालेकुम। वालेकुम सलाम। की हाल चाल है चाचा जी? चाचा की ना अपना? सलीम। चाचा सलीम, मज्जां दे काम च किदों दे बड़े हो? तकरीबन बचपन तो ही। बचपन तो ही? हाँ जी। माशाअल्लाह। ते इस टाइम किन्ने के जानवर रखे ने? जानवर है 35। मज्जां कलियां या विच होर भी ने? नहीं मज्जा ही नहीं। 35 मज्जां ते गावां किन्नियां? गाँव 3 38 हो गए। हाँ जी। बच्चे किन्ने? बच्चे 12। 50 जानवरां दा डेयरी फार्म है, जबरदस्त। अच्छा चाचा, तुहाडियां मज्जां इस टाइम की खा रही ने, की खिलांदे पिलांदे उन्हां नूं? हुण स्टाला ही देते पराली 2 शहर। विच सरसों भी नजर आंदी भी? हाँ जी। सरसों स्टाला ते पराली। हाँ जी। ठीक है खाजा? हाँ जी। सरसों का कोई नुकसान तो नहीं हुंदा? नहीं नुकसान होंदा जी, और नाल वंडा ना पाओ ते। अच्छा, वंडा पाओ तो फिर ठीक बैलेंस हो जाता है। हाँ जी। ਇਹਦਾ फायदा की हुंदा सरसों का? स्टाला कला क्यों नहीं? सरसों वाले उधर पट्ठे जल्दी तैयार हो जाते हैं। हाँ, यानी आम तौर पर हरा स्टाला तैयार होंदे टाइम लै जाता, मच्छर खा जाता हाँ है, जी। जबकि सरसों होए तो रल मिल के तैयार हो जाता है। तैयार हो जाते। प्लस पराली की खुशकी भी बैलेंस कर सकती। हाँ जी। पराली की खुशकी होंदी ना, ਉਹਦੇ ਨਾਲ ਵਿੱਚ सरसों होए तो काम ठीक रह जाता। बैलेंस हो जाता। ਜ਼ਬਰਦਸਤ। अच्छा चाचा, ਤੁਸੀਂ ਇਹਨਾਂ ਦੀ ਰੂਟੀਨ ਕੀ ਰੱਖੀ ਸਵੇਰ ਤੋਂ ਲੈ ਕੇ ਸ਼ਾਮ ਤੱਕ? ਕਿਸ ਵੇਲੇ ਇਹਨਾਂ ਨੂੰ ਧਾਰ ਕੱਢਦੇ ਹੋ, ਕਿਸ ਵੇਲੇ ਪਾਣੀ ਪਿਲਾਉਂਦੇ ਹੋ, ਕਿਸ ਵੇਲੇ ਪਿਛਾਂ ਬੰਨ੍ਹਦੇ ਹੋ, ਕਿਸ ਵੇਲੇ ਪੱਠੇ ਪਾਉਂਦੇ ਹੋ? ਪੂਰੇ ਦਿਨ ਦੀ ਰੂਟੀਨ, ਸਵੇਰ ਕਿੰਨੇ ਵਜੇ ਉੱਠਦੇ ਹੋ ਔਰ ਸੌਂਦੇ ਕਿੰਨੇ ਵਜੇ ਹੋ, ਕਿਸ ਟਾਈਮ ਕੀ ਕਰਦੇ? सुबह 4 बजे। ਠੀਕ ਹੈ। 4 ਵਜੇ ਉੱਠ ਕੇ ਇਹਨਾਂ ਨੂੰ ਪਾੜੇ ਪਾਣੇ ਨੇ ਪਾ ਕੇ ਤੇ ਧਾਰਾਂ ਕੱਢਣੀਆਂ ਨੇ। ਠੀਕ ਹੈ। ਫਿਰ ਉਹ ਪਾੜੇ 8 ਵਜੇ ਤੱਕ ਉਹ ਜਿਹੜਾ ਚਾਰਾ ਪਾਇਆ ਹੁੰਦਾ ਉਹ ਖਾ ਲੈਂਦੇ ਨੇ। ਫਿਰ ਉਸ ਤੋਂ ਬਾਅਦ ਜਿਹੜਾ ਉਹ ਇਹਨਾਂ ਨੂੰ ਪਾਣੀ ਪਿਲਾਉਣਾ, ਫਿਰ ਪਿੱਛੇ ਬੰਨਣਾ, ਫਿਰ ਹੁਣ ਤਕਰੀਬਨ ਇਹ ਹੁਣ ਫਿਰ ਇਹਨਾਂ ਨੂੰ ਪਾ ਦਿੱਤੇ ਨੇ। ਹੁਣ ਫਿਰ ਇਹਨਾਂ ਨੂੰ 3 ਵਜੇ ਫਿਰ ਪਾਣੀ ਪਿਲਾਉਣਾ ਤੇ 4 ਵਜੇ ਚਵਾਈ ਫਿਰ ਸ਼ੁਰੂ। ਜ਼ਿੰਦਾਬਾਦ। ਤੇ ਫਿਰ ਉਸ ਤੋਂ ਬਾਅਦ ਫਰੀ? ਉਸ ਤੋਂ ਬਾਅਦ ਇਹਨਾਂ ਨੂੰ ਫਿਰ ਜਿੱਥੇ ਜਿੱਥੇ ਬੰਨਣਾ ਅੰਦਰ ਬੰਨ ਦਿਓ, ਬਾਹਰ ਬੰਨ ਦਿਓ। ਠੀਕ ਹੈ। ਤੇ ਦੁਪਹਿਰ ਦੇ ਟਾਈਮ ਕਿੰਨੇ ਘੰਟੇ ਬ੍ਰੇਕ ਮਿਲਦੀ ਹੈ? ਤਕਰੀਬਨ ਕੋ 2-2.5 ਘੰਟੇ। ਪਹਾੜਿਆਂ ਵਿੱਚ ਕੀ ਪਾਉਂਦੇ ਹੋ? ਪਹਾੜੇ 'ਚ ਖੁਸ਼ਕ ਚਾਰਾ ਹੁੰਦਾ ਜੇ ਉੱਤੇ ਵੰਡਾ। ਵੰਡਾ ਕਿੰਨਾ ਫੀ ਜਾਨਵਰ? ਫੀ ਜਾਨਵਰ ਤਕਰੀਬਨ ਕੋ 2.5-3 ਕਿਲੋ। ਤੇ ਉਹਦੇ ਵਿੱਚ ਹੁੰਦਾ ਕੀ ਕੁਛ? ਇਹ ਜਿਹੜਾ ਬਾਜ਼ਾਰੀ ਵੰਡਾ ਨਹੀਂ। ਹਾਂ, ਤੋੜਿਆਂ ਵਾਲਾ। ਹਾਂਜੀ।
ਭੇ ਕੇ ਉਹ ਪਾ ਛੱਡ ਦਿਓ ਤੇ 2.5-3 ਕਿਲੋ ਇੱਕ ਟਾਈਮ ਤੇ 2.5-3 ਕਿਲੋ ਦੂਸਰਾ ਟਾਈਮ, ਹਾਂਜੀ ਯਾਨੀ 5 ਤੋਂ 6 ਕਿਲੋ ਜਾਨਵਰ ਨੂੰ ਆ ਜਾਂਦਾ। ਹਾਂਜੀ ਉਸ ਤੋਂ ਇਲਾਵਾ ਹਰਾ ਵੀ ਪੈਂਦਾ ਹੈ, ਹਰਾ ਵੰਡਾ ਪੈਂਦਾ, ਤੂੜੀ ਵੀ ਪੈਂਦੀ ਹੈ। ਤਾਂ ਹੀ ਇਹ ਹਰਿਆਲੀ ਜੇ ਡੰਗਰਾਂ ਤੇ ਨਹੀਂ ਤੇ ਜ਼ਬਰਦਸਤ। ਨਹੀਂ ਤੇ ਉਸ ਤਰ੍ਹਾਂ ਤੇ ਜੇ ਨਿਰੀ ਪਰਾਲੀ ਹੋਵੇ ਤੇ ਉਹ ਤੇ ਖੁਸ਼ਕ ਹੋ ਜਾਂਦਾ, ਡੰਗਰ ਉਂਝ ਹੱਡੀਆਂ ਕੱਢ ਦਿੰਦੇ। ਠੀਕ ਹੋ ਗਿਆ। ਤੇ ਖਰਚਾ ਫਿਰ ਕਿੰਨਾ ਕੁ ਆ ਜਾਂਦਾ ਹੋਏਗਾ ਇਹਨੇ ਜਾਨਵਰਾਂ ਚ ਰੋਜ਼ਾਨਾ ਦਾ? ਖਰਚਾ ਕਦੇ ਐਡਾ ਬੈਲੈਂਸ ਨਹੀਂ ਕੀਤਾ, ਜਿਹੜਾ ਬਾਹਰੋਂ ਹੀ ਲਿਆਈ ਉਹ ਹੀ। ਚਲੋ ਤੁਸੀਂ ਮਿਕਦਾਰ ਦੱਸੀ ਛੜੀ ਨਾ, ਕੋਈ ਆਪੇ ਹੀ ਬਣਾ ਲੈ। ਆ ਦੂਸਰਾ ਚਾਰਾ ਤੇ ਆਪਣਾ ਹੀ ਬੀਜੀ ਦਾ ਇਹ। ਠੀਕ ਹੈ। ਇਸ ਟਾਈਮ ਹਰਾ ਕਿੰਨੇ ਕੁ ਮਰਲੇ ਪਾ ਰਹੇ ਹੋ ਰੋਜ਼ਾਨਾ ਦਾ? ਤਕਰੀਬਨ ਇੱਕ ਕਨਾਲ। ਇੱਕ ਨਾਲ ਰੋਜ਼ਾਨਾ ਇਸਤੇਮਾਲ ਹੋ ਜਾਂਦੀ? ਹਾਂਜੀ ਠੀਕ ਹੈ। ਅੱਛਾ ਚਾਚਾ, ਇਹ ਦੱਸੋ ਕਿ ਇਹਨਾਂ ਨੂੰ ਸੰਭਾਲਣ ਤੇ ਤੁਸੀਂ ਕਿੰਨੇ ਬੰਦੇ ਲੱਗੇ ਹੋ? 5 ਬੰਦੇ। 5 ਬੰਦੇ? 5 ਬੰਦੇ 50 ਜਾਨਵਰ ਸੰਭਾਲਦੇ ਨੇ ਪਏ? ਹਾਂਜੀ। ਇਹ 5 ਬੰਦਿਆਂ ਦਾ ਕੰਮ ਸਿਰਫ ਇਹੋ ਹੀ ਜਾਨਵਰ ਸੰਭਾਲਣਾ ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਕੰਮ ਰੱਖਿਆ ਨਹੀਂ ਹੈ? ਇਸ ਤੋਂ ਇਲਾਵਾ ਕੋਈ। ਉਹ ਤੁਹਾਡਾ ਪਰਾ ਮੱਛੀ ਘਰ ਹੈ, ਉਹ ਵੱਖਰੇ ਬੰਦੇ ਸੰਭਾਲਦੇ ਨੇ? ਆਹੋ ਉਹ ਲੈਦਾ। ਉਹ ਲੈਦਾ, ਮੁਰਗੀਆਂ ਲੈਦਾ, ਹਾਂਜੀ ਸਿਰਫ ਮੱਝਾਂ ਤੇ 5 ਬੰਦੇ? ਹਾਂਜੀ। ਇਹ ਬਹੁਤੇ ਨਹੀਂ? ਨਹੀਂ ਇੰਨਾ ਹੀ, ਇੰਨਾ ਮਸਾ ਕਰਕੇ ਕਰਦੇ ਨੇ? ਇੰਨਾ ਹੀ ਹੁੰਦਾ। ਠੀਕ ਹੈ। ਜੇ ਕੇਅਰ ਕਰੋ ਤੇ ਇੰਨਾ ਹੀ ਹੈ, ਜੇ ਨਾ ਕਰੋ ਤੇ ਭਾਵੇਂ ਇਕੱਲਾ ਬੰਦਾ 50 ਰੱਖ ਛੱਡੇ। ਅੱਛਾ, ਜ਼ਿੰਦਾਬਾਦ। ਜਿਹੜੀ ਸ਼ਾਇਦ ਨੂੰ ਤੁਸੀਂ ਕੇਅਰ ਹੀ ਨਹੀਂ ਕਰਨੀ, ਉਹਦਾ ਤੇ ਮਕਸਦ ਹੀ ਕੋਈ ਨਹੀਂ ਰੱਖਣ ਦਾ। ਯਾਨੀ ਸੰਭਾਲ ਕਰੋ ਤੇ ਫੇਰ ਸੰਭਾਲ ਕਰੋ ਤੇ ਫੇਰ ਹੀ ਇਹ ਕੋਈ ਨਹੀਂ ਇਹਨਾਂ ਚ ਕੋਈ ਮਿਲਦਾ ਉਸ ਤਰ੍ਹਾਂ। ਠੀਕ ਹੈ। ਅੱਛਾ, ਤੇ ਤੁਸੀਂ ਮਤਲਬ ਕਿ ਸੰਭਾਲ ਕਰਕੇ ਮਾਸ਼ਾਅੱਲਾ ਐਸ ਚਲੋ ਸੁਣ ਲਓ। ਇਹ ਤੇ ਤੁਸੀਂ ਦੱਸਿਆ ਨਾ ਵੀ ਇੰਨੇ ਜਾਨਵਰ ਬੰਦੇ ਸੰਭਾਲਦੇ ਨੇ, ਇੰਨੇ ਪੱਠੇ ਪਾਉਂਦੇ ਨੇ, ਇਹਨਾਂ 'ਚ ਤੁਹਾਨੂੰ ਦੁੱਧ ਕਿੰਨਾ ਕੁ ਮਿਲ ਜਾਂਦਾ ਇਹਨਾਂ ਜਾਨਵਰਾਂ 'ਚੋਂ? ਦੁੱਧ ਤਕਰੀਬਨ ਕੋਈ 3 ਘੁਮਾਣਾ ਇੱਕ ਟਾਈਮ ਦਾ। 6 ਮਣ ਦੁਕਾਨਾਂ ਦਾ ਹੋ ਗਿਆ। ਸੂਈਆਂ ਕਿੰਨੀਆਂ ਮੱਝਾਂ ਨੇ? ਸੂਈਆਂ ਕੋ 20 ਕੋ ਦਿੰਦੀਆਂ ਨੇ, ਕੋਈ ਵਿੱਚ ਇਸ ਤਰ੍ਹਾਂ ਹੀ ਕਸੂਨ। ਕੁਛ ਲੇਟ ਨੇ, ਕੁਛ ਤਾਜ਼ੀਆਂ ਨੇ। ਹਾਂਜੀ। ਅੱਛਾ, ਜਿਹੜੀ ਤਾਜ਼ੀ ਹੈ ਤੇ ਹਾਈਐਸਟ ਦੁੱਧ ਕਿੰਨਾ ਮਿਲ ਜਾਂਦਾ ਰੋਜ਼ਾਨਾ ਦਾ? ਉਹ ਤਕਰੀਬਨ ਕੋਈ 12 ਕਿਲੋ ਸਵੇਰ ਸ਼ਾਮ ਦਾ? ਹਾਂਜੀ। ਇਸ ਤੋਂ ਇਲਾਵਾ ਤੁਹਾਡੀ ਮੱਝਾਂ ਜਿਹੜੀ ਸਭ ਤੋਂ ਅੱਛਾ ਦੁੱਧ ਦਿੰਦੀ ਸਟਾਲੇ ਦੇ ਬਾਹਰ 'ਚ, ਉਹ ਕਿੰਨਾ ਦੁੱਧ ਦਿੰਦੀ ਰੋਜ਼ਾਨਾ ਦਾ? ਇਹਨਾਂ 6 6.5 ਕਿਲੋ। ਇੱਥੇ ਹੀ ਬੜਾ 7 ਕਿਲੋ। ਇਸ ਤੋਂ ਉੱਤੇ ਕ੍ਰਾਸ ਨਹੀਂ ਕਰਦੀ? ਨਹੀਂ 7 ਕਿਲੋ ਤੁੱਤੇ ਨਹੀਂ, ਇੱਕ ਟਾਈਮ ਦਾ। ਠੀਕ ਹੈ। ਖੁਦਾ ਨਹਾਸਤਾ ਸਾਲ ਦੇ ਵਿੱਚ ਕਦੀ ਕੋਈ ਮੱਝ ਮਰੀ ਵੀ? ਨਹੀਂ ਹੋਇਆ ਤੇ ਨਹੀਂ। ਚਲੋ ਉਂਝ ਕੋਈ ਨੇਕ ਨੂੰ ਆਉਂਦਾ ਤੇ ਉਹ ਦਵਾਈ ਸ਼ਵਾਈ ਉਹਨਾਂ ਨੂੰ ਟਾਈਮ ਨਾਲ। ਸ਼ੁਕਰ ਅੱਲਾਹ ਦਾ, ਯਾਨੀ ਸ਼ਰਮਾਤ ਘੱਟ ਹੈ। ਜਦੋਂ ਪੱਠੇ ਖਾਣੇ 'ਚ ਜ਼ਰਾ ਕੋ ਡੰਗਰ ਛੱਡਦਾ ਨਾ ਤਾਂ ਉਸੇ ਵੇਲੇ ਉਹਨਾਂ ਨੂੰ ਇੰਜੈਕਸ਼ਨ ਦਵਾਈ ਸ਼ਵਾਈ ਉਹ ਮਸਲ ਕਰ ਦੇਈਦੀ। ਆਪ ਹੀ ਕਰਦੇ ਹੋ ਕਿ ਡਾਕਟਰ ਨੂੰ ਬੁਲਾਉਂਦੇ ਹੋ? ਡਾਕਟਰ ਨੂੰ ਬੁਲਾਈਦਾ। ਹੁਣ ਤੇ ਸਾਨੂੰ ਆਪ ਹੀ ਸਾਰਾ ਪਤਾ ਹੈ ਸ਼ਰਬਤਾਂ ਦਾ, ਕਿਹੜਾ ਮਸਲ ਸ਼ਰਬਤ, ਕਿਹੜਾ ਇੰਜੈਕਸ਼ਨ ਦੇਣਾ। ਦੱਸੋ ਹਾਂ, ਕਿਹੜੇ ਮਸਲਿਆਂ ਦੇ ਕਿਹੜੇ ਸ਼ਰਬਤ ਤੇ ਕਿਹੜੇ ਇੰਜੈਕਸ਼ਨ ਦੇਈਦੇ ਨੇ? ਇਹ ਜ਼ਿਆਦਾ ਟੈਰਾ ਇੰਜੈਕਸ਼ਨ ਹੈ, ਉਹ ਜ਼ਿਆਦਾ ਡੰਗਰ ਖਲੋਏ ਤੇ ਉਹ ਹੀ ਲਾ ਦਿੰਦੇ ਆ। ਠੀਕ ਹੈ। ਉਹ ਪੱਠੇ ਖਾਣਾ ਫਿਰ ਸ਼ੁਰੂ ਹੋ ਜਾਂਦਾ। ਠੀਕ ਹੈ। ਬਿਮਾਰੀ ਨੂੰ ਜ਼ਿਆਦਾ ਵਧਣ ਨਹੀਂ ਨਾ ਦੇਈਦਾ। ਠੀਕ ਹੈ। ਕਿਉਂਕਿ ਜੇ ਡੰਗਰ ਰੱਖ ਕੇ ਤੁਸੀਂ ਉਹਦੇ ਵੱਲ ਤਵੱਜੋ ਨਹੀਂ, ਉਹਨੂੰ ਵੇਖਣਾ ਨਹੀਂ, ਤਾਂ ਤੁਹਾਨੂੰ ਕਾਰੋਬਾਰ ਕਰਨਾ ਨਹੀਂ ਚਾਹੀਦਾ। ਜ਼ਿੰਦਾਬਾਦ। ਹਾਂ। ਅੱਛਾ, ਤੁਸੀਂ ਮੱਝਾਂ ਨੂੰ ਰੱਸੇ ਪਾਏ ਨੇ? ਹਾਂਜੀ। ਇਹ ਮੱਝਾਂ ਇੱਕ ਦੂਸਰੇ ਦੇ ਸਿੰਗਾਂ 'ਚ ਰੱਸੇ ਫਸਾ ਕੇ ਤੰਗ ਨਹੀਂ ਕਰਦੀਆਂ ਇੱਕ ਦੂਸਰੇ ਨੂੰ? ਨਹੀਂ ਉਦੋਂ ਹੀ ਕਰਦੀਆਂ ਨੇ ਜਦੋਂ ਮਤਲਬ ਉਹ ਚਾਰਾ ਖਤਮ ਹੁੰਦਾ ਉਦੋਂ ਫਿਰ ਵਿੱਚੋਂ ਕੁਝ ਪਿਛਾਂ ਕਰ ਦਿੰਦੀਆਂ ਨੇ। ਠੀਕ ਹੋ ਗਿਆ। ਇੰਨੇ ਡੰਗਰਾਂ ਵਾਸਤੇ ਤੁਸੀਂ ਸਾਲ ਪੂਰੇ 'ਚ ਕਿੰਨਾ ਹਰਾ ਬੀਜਦੇ ਹੋ? ਤਕਰੀਬਨ ਹੁਣ 10-12 ਕਿੱਲੇ ਸਟਾਲਾ। 10-12 ਕਿੱਲੇ ਸਟਾਲਾ। ਤੇ ਚਰੀ ਦੀ ਬਾਹਰ 'ਚ ਕਿੰਨੀ? ਉਹ ਵੀ ਇਹ ਨਹੀਂ ਹੈ। ਉਹ ਵੀ ਨਹੀਂ। ਤੇ ਤੂੜੀ ਕਿੰਨੀ ਸਟਾਕ ਕਰਦੇ ਹੋ? ਤੂੜੀ ਕੋਈ ਤਕਰੀਬਨ 250-300 ਮਣ ਇੱਕ ਗੱਠ। 250-300 ਗੱਠ? 20 ਕਿਲੋ ਦੀ ਗੱਠ ਹੁੰਦੀ? ਕੋਈ 20 ਦੀ, ਕੋਈ 25 ਦੀ, ਕੋਈ 30-35 ਕਿਲੋ ਤੱਕ। ਠੀਕ ਹੋ ਗਿਆ। ਤੇ ਪਰਾਲੀ ਕਿੰਨੀ ਇਕੱਠੀ ਕਰਦੇ ਹੋ, ਕਿੰਨੇ ਕਿੱਲਿਆਂ ਦੀ? ਪਰਾਲੀ ਤਕਰੀਬਨ ਕੋਈ 40 ਕਿੱਲੇ। ਇਹ ਸਾਰੇ ਸਾਲ ਦੇ ਹਿਸਾਬ? ਹਾਂਜੀ। ਇਹਨਾਂ ਨੂੰ ਸਰਦੀ ਬਾਰਿਸ਼ 'ਚ ਡੱਕਦੇ ਕਿੱਥੇ ਹੋ? ਸਾਹਮਣੇ ਇਹ ਢਾਰਿਆਂ 'ਚ? ਹਾਂਜੀ। ਕਿੰਨੇ ਸਾਈਜ਼ ਦੇ ਢਾਰੇ ਨੇ? ਪੂਰੇ ਆ ਜਾਂਦੇ ਨੇ ਇੱਥੇ ਆਰਾਮ ਨਾਲ? ਹਾਂਜੀ ਬਿਲਕੁਲ। ਕਿਸ ਸਾਈਜ਼ ਦੇ ਢਾਰੇ ਨੇ ਕੋ ਪਤਾ ਹੈ? ਤੇ ਇਹਨਾਂ ਦੀ ਲੰਬਾਈ ਚੜਾਈ ਚੜਾਈ 24 ਫੁੱਟ ਚੜਾਈ ਹੋਣੀ ਹੈ। ਅੱਛਾ। ਤੇ ਕੋਈ 50 ਫੁੱਟ ਲੰਬਾਈ। ਠੀਕ ਹੋ ਗਿਆ। ਸਾਨੂੰ ਆਪਣੀ ਚੰਗੀਆਂ ਮੱਝਾਂ ਤੇ ਵਾਹ ਤੋਂ ਦੀ ਪਹਿਚਾਣ ਦੱਸੋ ਵੀ ਇਹ ਚੰਗੀ ਮੱਝ ਹੁੰਦੀ ਹੈ, ਤੇ ਨਾਲੇ ਇਹ ਵੀ ਦੱਸੋ ਕਿ ਚੰਗੀਆਂ ਮੱਝਾਂ ਲੱਭਦੀਆਂ ਕਿੱਥੋਂ ਨੇ? ਪਿੰਡਾਂ 'ਚੋਂ, ਡੇਰਿਆਂ 'ਚੋਂ, ਜਾਂ ਉਹ ਬਾਹਰ ਦੇ ਇਲਾਕਿਆਂ 'ਚੋਂ? ਬਾਹਰ ਦੇ ਇਲਾਕੇ 'ਚ ਮਿਲਦੀ ਸਾਈਵਾਲ ਖਾੜਾ। ਅੱਛਾ। ਅੱਛੀ ਹੈ। ਕਿੰਨਾ ਦੁੱਧ ਜੇ ਇਹਦੇ ਕੋਲ? ਇਹਦੇ ਕੋਲ ਦੁੱਧ ਹੈ 13 ਕਿਲੋ। ਇਹਦੀ ਕੀ ਪਛਾਣ ਹੈ ਕਿ ਅੱਛੀ ਹੈ?
ਇਹਦਾ ਸਾਈਜ਼ ਦੇਖ ਲਓ। ਨਹੀਂ ਚੰਗੀ ਨਸਲ ਮੱਝ ਜਿਹੜੀ ਉਹਦੀ ਪਛਾਣ ਕੀ ਹੁੰਦੀ ਹੈ ਸਿੰਗਾਂ ਵਗੈਰਾ ਦੇ ਪਿੱਛੋਂ ਪੁੱਠਾ ਵਗੈਰਾ ਜਿਹੜਾ ਉਹ ਦੱਸਦੇ ਨੇ। ਪੁੱਠਾ ਜ਼ਿਆਦਾ ਚੌੜਾ ਹੋਵੇ ਵਾਲਾ ਸ਼ਾਨ ਪਿਛਾਂ ਨੂੰ ਹੋਵੇ ਤੇ ਠੀਕ ਹੋ ਗਿਆ। ਕਿੰਨੇ ਦੀ ਹੈ ਮੱਝ ਲਈ ਤੁਸੀਂ? ਇਹ ਤਕਰੀਬਨ 2 ਲੱਖ ਦੀ। 2 ਲੱਖ ਦੀ? ਹਾਂਜੀ ਠੀਕ ਹੋ ਗਿਆ। ਕਿੰਨੀ ਦੇਰ ਹੋਈ ਲਿਆ ਇਹਨੂੰ? ਇਹਨੂੰ ਹੋਣੀ ਸੂਈ ਕੋ 15 ਦਿਨ ਹੋ ਗਏ ਨੇ। ਕਿੰਨੇ ਸੂਏ ਸੂ ਗਈ ਜੀ? ਇਹ ਚੌਥੇ ਸੂਏ ਜੇ। ਹੋਰ ਕਿਹੜੀ ਮੱਝ ਚੰਗੀ ਜੋ ਵਿਖਾ ਸਾਨੂੰ? ਇਹ ਵੀ ਅੱਛੀ। ਕਿਤੋਂ ਲੈ ਕੇ ਆਇਆ ਸੋ? ਇਹ ਉਧਰੋਂ ਹੀ ਆਈਆਂ ਨੇ ਸਾਰੀਆਂ ਬੂਰਾ ਵਿਹਾੜੀ। ਇਹਨਾਂ ਨੂੰ ਹਿਲਾਉਂਦੇ ਨਹੀਂ ਤੁਸੀਂ? ਨਹਿਲਾਈਦਾ ਜਿਆ ਸਿਰਫ 2 ਦਿਨ ਬਦਲ ਰਿਹਾ ਤੇ ਨਹੀਂ। ਥਾਣੇ ਦੇ ਚਵੇ ਇੱਕੋ ਜਿੱਡੇ ਨੇ। ਇਹਦੀ ਖੂਬਸੂਰਤੀ ਦੀ ਪਹਿਚਾਣ ਹੈ। ਹਾਂਜੀ ਨਸਲ ਕਿਹੜੀ ਜੇ? ਨਸਲ ਉਹ ਹੀ ਉਧਰ ਦੀ ਬਾਹਰ ਦੀ ਹੈ। ਇਹ ਵੀ ਤਕਰੀਬਨ 12 ਕਿਲੋ ਦੇ ਛੱਡਦੀ। ਠੀਕ ਹੈ ਅੱਗੇ ਆਓ। ਇਹ ਸੋਨ ਵਾਲੀ। ਇਹ ਸੋਨ ਵਾਲੀ ਹੈ। ਠੀਕ ਹੈ ਹੋਰ? ਇਹ ਵੀ ਸੂਈ ਹੈ। ਇਹ ਵੀ ਸੂਈ। ਠੀਕ ਇਹ ਵੀ ਸੂਈਆਂ। ਸੂਈਆਂ ਨੇ ਸਾਰੀਆਂ? ਠੀਕ ਹੈ। ਹਾਂਜੀ ਇਹ ਵੀ ਸੂਈ। ਠੀਕ ਹੈ ਮਾਸ਼ਾਅੱਲਾ ਸਾਰੇ ਜਾਨਵਰ ਤਕਰੀਬਨ ਤੁਹਾਡੇ ਕੋਲ ਸੂਏ ਨੇ। ਇਹ ਦੁੱਧ ਵੀ ਦਿੰਦੀ ਹੈ ਤੇ ਗੱਭਣ ਵੀ ਹੈ। ਇਹ ਗੱਬਨ ਵੀ ਦੁੱਧ ਵੀ ਦਿੰਦੀ ਜੇ? ਇਹ ਕਿੰਨੇ ਮਹੀਨੇ ਦੀ ਗੱਬਨ ਜੇ? ਇਹ ਤਕਰੀਬਨ ਕੋਈ 2.5 ਮਹੀਨੇ 3 ਮਹੀਨੇ। ਠੀਕ ਹੋ ਗਿਆ ਵਧੀਆ ਹੋ ਗਿਆ। ਅੱਛਾ ਇੱਕ ਸਾਨੂੰ ਤਰੀਕਾ ਦੱਸਿਓ ਕਿ ਸਾਡੇ ਇੱਕ ਬੰਦੇ ਸਵਾਲ ਪੁੱਛਿਆ ਸੀ ਕਿ ਜਿਹੜੀ ਮੱਝ ਆਟਾ ਨਹੀਂ ਸੁੱਟਦੀ, ਹਾਂਜੀ ਆਟਾ ਤੁਹਾਨੂੰ ਪਤਾ ਹੀ ਸਾਰੀ ਗੱਲ, ਆਟਾ ਨਹੀਂ ਸੁੱਟਦੀ, ਉਹਦਾ ਕੋਈ ਤਰੀਕਾ ਕਰ ਦੱਸ ਦਿਓ ਕਿ ਸੂਣ ਤੋਂ ਬਾਅਦ ਦੁੱਧ ਨਹੀਂ ਟੁਰਦੀ ਕੋਈ ਵੀ ਆਟਾ ਨਹੀਂ ਸੁੱਟਦੀ, ਉਹ ਦੱਸੋ ਸਾਨੂੰ ਕੋਈ ਹੱਲ। ਇਹਦੀ ਲਿਮਟ ਹੁੰਦੀ ਹੈ 12 ਤੋਂ 15 ਦਿਨ। 12 ਤੋਂ 15 ਦਿਨ। ਠੀਕ ਹੋ ਗਿਆ। 12 ਦਿਨਾਂ ਤੋਂ ਬਾਅਦ ਸ਼ੁਰੂ ਹੁੰਦੀ ਹੈ। ਠੀਕ ਹੈ। 15 ਦਿਨਾਂ ਤੱਕ ਇਹ ਸੁੱਟ ਚੱਲਦੀ ਹੈ। ਠੀਕ ਹੈ। ਉਸ ਟਾਈਮ ਕੋਈ ਮਤਲਬ ਕੋਈ ਗਲਕੰਦ ਠੀਕ ਹੈ। ਤੇ ਉਹਦੇ ਵਿੱਚ 2 ਸ਼ੁੱਧ ਮਤਲਬ ਦਿਓ ਡੰਗਰ ਛੇਤੀ ਠੀਕ ਹੋ ਗਿਆ। ਤੇ ਉਹ ਆਟਾ ਸੁੱਟ ਦਿੰਦਾ। ਹਾਂਜੀ ਠੀਕ ਹੋ ਗਿਆ। ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈ ਆਟਾ ਅਗਰ ਅੰਦਰ ਆ ਜਾਣਾ ਜਾਨਵਰ ਦੇ? ਨਹੀਂ ਉਹ ਦੁੱਧੋਂ ਨਹੀਂ ਵੱਧਦਾ। ਦੁੱਧੋਂ ਨਹੀਂ ਵੱਧਦਾ ਮਤਲਬ ਗਲਕੰਦ ਦੇਣ ਤੇ ਕੋਈ ਆ ਗੁੜ ਜਵੈਨ ਦੇਣ ਤੇ ਫਿਰ? ਡੰਗਰ ਜਿਹੜਾ ਉਹ ਸੁੰਦਾ ਹੀ ਉਦੋਂ ਮੈਂ ਜਦੋਂ ਸਮਝੋ ਆਟਾ ਸੁੱਟ ਲੈ। ਵਧੀਆ ਹੋ ਗਿਆ। ਇਹਦਾ ਹੱਲ ਹੈ ਕਿ ਗੁੜ ਤੇ ਜਵੈਨ ਤੇ ਗਲਕੰਦ ਇਹ ਚੀਜ਼ਾਂ? ਠੀਕ ਹੈ ਦੁੱਧ ਵਿੱਚ ਇਸਤੇਮਾਲ ਕਰਕੇ। ਠੀਕ ਹੋ ਗਿਆ ਜੀ। ਸ਼ਾਦ ਭਾਈ ਹੋਣਗੇ ਆਪਣਾ ਕੋਈ ਫੋਨ ਨੰਬਰ ਦੇਖ ਲਓ ਕਿਸੇ ਦੋਸਤ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਏ। ਫੋਨ ਨੰਬਰ 0340 0340 00 00 37 37 404 404। ਬਹੁਤ ਸ਼ੁਕਰੀਆ ਅੰਕਲ ਜੀ, ਤੁਸੀਂ ਬੜੀ ਅੱਛੀ ਮਾਲੂਮਾਤ ਦਿੱਤੀਆਂ ਨੇ ਜੀ। ਅੱਛਾ ਸਾਨੂੰ ਜਗ੍ਹਾ ਦੇ ਬਾਰੇ ਦੱਸ ਦਿਓ ਕਿ ਕਿੰਨੀ ਜਗ੍ਹਾ ਤੁਸੀਂ ਘੇਰੀ ਹੋਈ ਹੈ ਇਹਨਾਂ ਜਾਨਵਰਾਂ ਵਾਸਤੇ? 1 ਏਕੜ ਤੋਂ ਜ਼ਿਆਦਾ। 1 ਏਕੜ ਜ਼ਿਆਦਾ। ਤੇ ਖੁਰਲੀ ਕਿੰਨੀ ਜਗ੍ਹਾ 'ਚ ਬਣੀ ਹੈ ਵਾਲੀ? ਕਿੰਨੀ ਲੰਬਾਈ ਹੈ ਇਹਦੀ? ਇਹਦੀ ਲੰਬਾਈ ਤੇ 70 ਫੁੱਟ। ਜਿੰਨੇ ਵਕਫੇ ਦਾ ਜਾਨਵਰ ਬਚਣ ਕਿਹਾ ਇਸ ਤੋਂ ਜ਼ਿਆਦਾ ਵਕਫਾ ਰੱਖ ਸਕਦੇ ਜਾਂ ਘੱਟ ਕਰ ਸਕਦੇ? ਕੋਈ ਇਹਦਾ ਨੁਕਸਾਨ ਤਾਂ ਨਹੀਂ ਕੋਈ ਵੀ? ਨਹੀਂ ਨੁਕਸਾਨ ਕੋਈ ਨਹੀਂ। ਡੰਗਰ ਆਪੇ ਚ ਗਿੱਜੇ ਹੋਣ ਤੇ ਕੋਈ ਨੇੜੇ ਵੀ ਹੋ ਜਾਣ ਤੇ ਤਾਂ ਵੀ ਕੋਈ ਨਹੀਂ। ਠੀਕ ਹੋ ਗਿਆ। ਮਾਸ਼ਾਅੱਲਾ ਤੁਹਾਡੇ ਜਾਨਵਰ ਬੜੇ ਖੂਬਸੂਰਤ ਨੇ ਤੇ ਇਹਨਾਂ ਦੀ ਖੂਬਸੂਰਤੀ ਦਾ ਕੋਈ ਰਾਜ਼? ਇਹ ਜੀ ਬਸ ਅੱਛਾ ਚਾਰਾ ਤੇ ਟਾਈਮ ਨਾ ਦਿਓ। ਬਹੁਤ ਸ਼ੁਕਰੀਆ ਅੰਕਲ ਜੀ। ਅੱਲਾਹ।